लोग आ चुके हैं अपने ड्रीम जगह पे, जो हम लोग का बहुत दिन से सपना था रोहित का भी, कि हम लोग एक कार लेंगे। तो हम लोग कार ले रहे हैं। कौन सा कार ले रहे हैं आप लोग को रिवील करेंगे पूरा अंदर जाके। तो चलते हैं अंदर। आप लोग गेस करो कौन सी गाड़ी है। ਬੰਦਾ ਜ਼ਿੰਦਗੀ ਦੇ ਵਿੱਚ ਸਭ ਕੁਝ ਹੀ ਗਵਾਵੇ, ਪਰ ਇੱਕੋ ਇੱਕ ਮਾਂ ਉਹਦਾ ਦਿਲ ਨਾ ਦੁਖਾਵੇ। ਮੈਂ ਚਾਹੁੰਦਾ ਹਰ ਜਨਮ ਤੂੰ ਹੋਵੇਂ ਮੇਰੀ ਮਾਂ, ਇਸ ਗੱਲ ਤੋਂ ਨਾ ਕਰ ਦਵੀਂ ਮੈਨੂੰ ਕਿਤੇ ਨਾ। ਮੈਨੂੰ ਪਤਾ ਮੈਂ ਵੀ ਤੈਨੂੰ ਬੜਾ ਤੰਗ ਕਰਦਾ, ਪਰ ਛੱਡ ਕੋਈ ਨਾ ਚੱਲ ਪੁੱਤ ਤੇਰਾ ਹਾਂ। ਮੈਨੂੰ ਲੱਗਦਾ ਆ